मेरे दोस्त सई यशुलाल फकीर सई, स्टेज पे तशरीफ फरमा, मोहतरमा सूबिया बीबी, सारी भीड़, मोहतरम चौधरी मोहम्मद अशफाक साहब, मोहतरम मलिक रियाज हुसैन सामटिया साहब, मेरे सामने तशरीफ फरमा खवातीन, दूर तू तशरीफ फरमा तशरीफ हिंद आमणाले पीपल्स कल्चरल विंग दे साहबान, असं उन्होंने खुश आमदीदा दें। वेलकम वेलकम। ते दानिश्वर साहबान लिया चुबारा राजनपुर डेरा गाजी खां बहावरपुर सारे तशरीफ फरमा, डेरा इस्माइल खान जरूर बिल्कुल, मजर नवाज साहब सारे दोस्त, मजार खान साहब बैठे नीवे, अब्दुलरहमान मानी साहब बैठे नीवे, बे आबाब सारे तशरीफ फरमाए। मैं चूंकि मां बोली के हवाले अज दे रही ते ए आलम लोग मौजूद हैं, अशु मजार खान बाकी सारे दानिश्वर दोस्त, और सच्ची गल तो यह है कि ये वो लोग हैं कि जिन्हों की वजह तो अज का जरा अज का वक्त है उन्हें सारी कौमीती शनाख्त का तासुर भी बहते उन्हों की शख्सियत जुड़ा हो। मैं चूंकि सियासी वर्कर हाँ, मैं भी थोड़े जहा हवाले नाल ही गुजारशात करे कि गरचे 1973 का जरा आईन है वो आईन के तहत मुसलमान ये कि पाकिस्तान के अंदर जितना बोलियां हैं उन्होंने हैसियत को तस्लीम किया गया, और जहर बात है कि कोई रुकावटा मौजूद कोई नहीं, कोई बैरियर्स मौजूद कोई नहीं, उन्होंने परवरिश दे विच उन्होंने फ्लोरिश थीवन दे विच, मगर प्रॉब्लम यह है कि जिमें कि एक बिल्कुल असा समझते हैं कि अगर कोई बंदा मां बोली नहीं बोलेंगा, वो मां बोली के बीच नहीं सुचेंदा, तो वह ऐसे एहसास कमतरी के मुबतला है कि वह तरक्की नहीं कर सकता। ये मेरी गल नहीं, ये डॉक्टर गिलसन की गल। गुजारिश है भाई ये बैरियर आईनी तौर पर कोई नहीं, लेकिन ये बैरियर कल्चरली मौजूद हैं और ये नहीं होने चाहिए, ये बैरियर नहीं होने चाहिए। असा जिस वक्त यूनिवर्सिटी पढ़ते आसे, यूनिवर्सिटी तो फारिग तहसील की उसे मैं कुछ अरसा लेक्चरशिप की थी लेफ्ट दी पॉलिटिक्स यूनिवर्सिटी करने से, असा एक बेदे बचपन तो दोस्त है, मैं ते अशु सही बचपन तो सारी दोस्ती है, तो असा लेफ्ट दी सियासत तो मुतासर आ से लेफ्ट दी पॉलिटिक्स करने से, और अस वो जमाना हा जिस वेले सोवियत यूनियन मौजूद हा, और असा सोवियत लिटरेचर पढ़ते से, सोवियत मार्क्सिस्ट फिलासफी पढ़ते से, और असा ये पेदे आसे पढ़ते आसे कि सोवियत यूनियन के अंदर सोवियतियां जेड़े हैं उन्होंने क्या क्या राइट्स हासिल हैं, क्या क्या उन्होंने हकूक हासिल हैं, तो ये असा एक बार डिस्कस करने आसे। उस दे बाद एक टाइम आया जेले सोवियत यूनियन का जवाल डिकलाइन आ गया,
ਤਾਂ ਅਸਾਂ ਸਾਰੇ ਲੋਕ ਇੱਕ ਤਹਿਰੀਕ ਪੈਦਾ ਕਰੀ ਆਈ ਨਿਊ ਲੈਫਟ ਦੇ ਨਾਂ ਨਾਲ। ਤਾਂ ਨਿਊ ਲੈਫਟ ਨੂੰ ਅਸਾਂ ਪੜ੍ਹਦੇ ਆ ਸੇ ਔਰ ਨਿਊ ਲੈਫਟ ਨੂੰ ਪੜ੍ਹਦੇ ਹੋਏ ਅਸਾਂ ਸੂਫੀਆ ਤੱਕ ਪਹੁੰਚ ਗਏ ਉਸ ਕਿ ਜਨਾਬ ਜਿਹੜੀ ਸ਼ਾਇਰੀ ਹੋਈ ਹੈ ਜਿਹੜੀ ਸਾਰੇ ਕੋਲੋਂ ਕਦੀਮ ਸ਼ਾਇਰੀ ਹੋਈ ਹੈ ਫਿਰ ਜਿਹੜੀ ਜਦੀਦ ਸ਼ਾਇਰੀ ਹੈ ਸਾਰਾ ਕਲਚਰ ਨਾਲ ਜੁੜੀ ਹੋਈ ਜਿਹੜੀ ਸ਼ਾਇਰੀ ਹੈ ਤਾਂ ਸਭ ਕੁਝ ਮਹਿਸੂਸ ਤਿਆ ਕਿ ਜਨਾਬ ਜਿਵੇਂ ਇੱਥਾਂ ਗੱਲ ਕੀਤੀ ਮੈਂ ਪਈ ਕਿ ਤਮਾਮ ਜ਼ਬਾਨਾਂ ਸਾਰੇ ਵਾਸਤੇ ਮੁਕੱਦਸ ਵੀ ਹਨ ਮੋਹਤਰਮ ਵੀ ਹਨ ਉਹਨਾਂ ਦਾ ਆਪਣਾ ਇਹਤਰਾਮ ਵੀ ਹੈ ਬਿਲਕੁਲ ਸ਼ਾਨਦਾਰ ਗੱਲ ਹੈ ਤਾਂ ਸਭ ਕੁਝ ਜ਼ਹਿਰ ਹੈ ਅਸਾਂ ਵੀ ਤਮਾਮ ਸ਼ੋਰਾ ਕੋ ਪੜ੍ਹਦੇ ਜੋ ਅਸਾਂ ਇਹ ਨਤੀਜੇ ਤੇ ਪਹੁੰਚੋ ਸੇ ਕਿ ਜਨਾਬ ਪਹਿਲਾ ਆਦਮੀ ਜੈ ਆਪਣੀ ਜ਼ੁਬਾਨ ਵਿੱਚ ਮੁਤਬਰ ਅੰਦਾਜ਼ ਦੇ ਵਿੱਚ ਸ਼ਾਇਰੀ ਕੀਤੀ ਉਹ ਬਾਬਾ ਫਰੀਦੁਦੀਨ ਦਾ ਸ਼ਕਰ ਹੈ ਜਿਹਨਾਂ ਬੜੇ ਸ਼ਾਨਦਾਰ ਅੰਦਾਜ਼ ਵਿੱਚ ਜਿਹਨਾਂ ਨੇ ਇਹ ਆਖਿਆ ਕਿ ਜਨਾਬ ਉਹਨਾਂ ਕੋਲੋਂ ਪਹਿਲੇ ਲੋਕ ਜਿਹੜੇ ਹਨ ਅੱਜ ਤੱਕ ਉਹਨਾਂ ਦੀ ਸ਼ਾਇਰੀ ਮੌਜੂਦ ਹੈ ਯਾਨੀ ਮੋਇਨੁਦੀਨ ਸਾਹਿਬ ਹਜ਼ਰਤ ਮੋਇਨੁਦੀਨ ਸਾਹਿਬ ਦੀ ਸ਼ਾਇਰੀ ਅੱਜ ਮੌਜੂਦ ਹੈ ਅੱਜ ਹੀ ਉਹਨਾਂ ਦੇ ਰੁਬਾਇਆਂ ਮਜਾਲਸ ਦੇ ਵਿੱਚ ਆਖਿਆ ਮੈਨੂੰ ਇਸ਼ਾਸਤ ਹੁਸੈਨ ਬਾਦਸ਼ਾਹ ਸੀ ਉਹਨਾਂ ਦੀ ਰੁਬਾਈ ਹੈ ਉਹਨਾਂ ਦੇ ਅਸ਼ਾਰ ਮੁਖਤਲਿਫ ਜਹੀਂ ਤੇ ਕੰਧਾਂ ਹਨ ਲੇਕਿਨ ਉਹਨਾਂ ਫਾਰਸੀ ਸ਼ਾਇਰੀ ਕੀਤੀ ਉਹਨਾਂ ਅਬਲਾਗ ਦਾ ਜਿਹੜਾ ਜ਼ਰੀਆ ਹੈ ਉਹ ਫਾਰਸੀ ਕੋ ਅਪਣਾਇਆ ਹੋਇਆ ਹੈ ਕੁਛ ਹੋਰਾਂ ਨੇ ਕਿਉਂਕਿ ਸਰਕਾਰ ਬਾਲਾ ਦਸਤੀ ਉਹਲੇ ਫਾਰਸੀ ਨਾਲ ਜੁੜੀ ਹੋਈ ਹੈ ਬਾਲਾ ਦਸਤੀ ਉਹਲੇ ਅਰਬੀ ਨਾਲ ਜੁੜੀ ਹੋਈ ਹੈ ਅਤੇ ਕੁਛ ਨੇ ਅਰਬੀ ਦੀ ਸ਼ਾਇਰੀ ਕੀਤੀ ਹੈ ਕੁਛ ਨੇ ਫਾਰਸੀ ਦੀ ਸ਼ਾਇਰੀ ਕੀਤੀ ਹੈ ਲੇਕਿਨ ਇਹ ਪਹਿਲਾ ਆਦਮੀ ਹੈ ਕਿ ਜਿਹਨੇ ਆਪਣੀ ਕੋਤਵਾਲ ਮੁਲਤਾਨ ਦੇ ਨਜ਼ਦੀਕ ਤੋਂ ਰਾਹਵਣਾ ਦਾ ਆਦਮੀ ਮੁਖਤਲਿਫ ਜਹੀਂ ਤੇ ਜਿਵੇਂ ਕਿ ਉਹਨਾਂ ਨੇ ਜ਼ਿੰਦਗੀ ਗੁਜ਼ਾਰੀ ਤਾਂ ਉਹਨਾਂ ਨੇ ਪਾਕ ਪੱਤਨ ਦੇ ਵਿੱਚ ਜਿਹੜੀ ਸ਼ਾਇਰੀ ਕੀਤੀ ਉਹ ਮਕਾਮੀ ਜ਼ੁਬਾਨ ਸੀ ਮਕਾਮੀ ਜ਼ੁਬਾਨ ਉਹਨਾਂ ਨੇ ਅਬਲਾਗ ਦਾ ਜ਼ਰੀਆ ਬਣਾਇਆ ਕਿ ਲੋਕਾਂ ਨੂੰ ਵਾਸਤੇ ਕਰਨੀ ਹੈ ਲੋਕਾਂ ਕੋਲ ਕਮਿਊਨੀਕੇਟ ਕਰਨਾ ਲੋਕਾਂ ਕੋਲ ਆਪਣਾ ਮਾਫੀ ਜ਼ਮੀਰ ਦੇ ਸਾਹਮਣੇ ਲੋਕਾਂ ਦੇ ਨਾਲ ਜੁੜਤ ਬਣਾਉਣੀ ਹੈ ਵਗੈਰਾ ਇਹ ਸਿਲਸਿਲਾ ਉੱਥੇ ਚੱਲਦਾ ਉਸਦੇ ਬਾਅਦ ਸੱਚੀ ਗੱਲ ਤਾਂ ਇਹ ਹੈ ਕਿ ਬਹੁਤ ਸਾਰੇ ਹਮ ਅਸਰ ਸ਼ੋਰਾ ਅਸ਼ੂ ਸੈਂ ਸ਼ਾਹ ਹੁਸੈਨ ਦੀ ਗੱਲ ਕਰਨ ਭੈਣ ਸ਼ਾਹ ਹੁਸੈਨ ਦਾ ਕਮਿਊਨੀਕੇਸ਼ਨ ਮੇਰੇ ਵਾਸਤੇ ਬੜਾ ਆਸਾਨ ਹੈ ਮੈਂ ਜਿਸ ਵਕਤ ਸ਼ਾਹ ਹੁਸੈਨ ਨੂੰ ਪੜ੍ਹਾ ਤਾਂ ਸ਼ਾਹ ਹੁਸੈਨ ਦਾ ਕਮਿਊਨੀਕੇਸ਼ਨ ਤਾਂ ਬਹੁਤ ਆਸਾਨ ਹੈ ਸ਼ਾਹ ਹੁਸੈਨ ਦੇ ਦੌਰ ਦਾ ਆਦਮੀ ਬਾਬਾ ਗੁਰੂ ਨਾਨਕ ਸਾਹਿਬ ਦਾ ਕਮਿਊਨੀਕੇਸ਼ਨ ਮੇਰੇ ਵਾਸਤੇ ਆਸਾਨ ਹੈ ਮੈਂ ਨਾਮ ਸਮਝ ਸਕਦਾ ਹੁਕਮ ਘਰ 'ਚ ਮੈਂ ਗ੍ਰੰਥ ਖਰੀਦ ਕੀਤੀ ਉਹਨਾਂ ਦੇ ਵਿੱਚ ਉਹਨਾਂ ਦਾ ਕਲਾਮ ਹੈ ਲੇਕਿਨ ਮੇਰੇ ਵਾਸਤੇ ਪ੍ਰੋਬਲਮ ਆਈ ਸ਼ਾਹ ਹੁਸੈਨ ਚੂੰਕਿ ਜੰਗ ਚਨਿਓਟ ਦੀ ਧਰਤੀ ਦਾ ਆਦਮੀ ਹਾਂ ਤਾਂ ਉਹਦਾ ਕਮਿਊਨੀਕੇਸ਼ਨ ਸਾਡੇ ਵਾਸਤੇ ਆਸਾਨ ਸੀ ਮੈਂ ਇੱਕ ਦਫ਼ਾ ਮੇਰੇ ਇੱਕ ਦੋਸਤ ਹੈ ਤਹਿਰ ਖੁਸ਼ਨੂਦ ਅਤੇ ਉਹਦੀ ਪੋਸਟਿੰਗ ਫਰਾਂਸ ਦੇ ਵਿੱਚ ਥਈ ਹੋਈ ਆਈ ਮੈਂ ਉੱਥੇ ਹੀ ਵਧਾ ਮੀ ਅਤੇ ਉਹਦੇ ਕੋਲ ਟਿੱਕਾ ਪਿਆ ਮੀ ਦਾਨਿਸ਼ਵਰ ਦੋਸਤ ਹੈ ਅਤੇ ਉੱਥੇ ਅੰਬੈਸੀ ਦੇ ਵਿੱਚ ਆਈ ਤਾਂ ਅਸਾਂ ਰਾਤ ਨੂੰ ਸੁਣਦੇ ਬੈਠਿਆ ਸੀ ਵਾਰਿਸ ਸ਼ਾਹ ਮੈਂ ਜ਼ਾਤੀ ਤੌਰ 'ਤੇ ਤਾਂ ਬਾਬਾ ਗੁਰੂ ਨਾਨਕ ਨੂੰ ਬੜੀ ਬਲੈਸਿੰਗ ਸਮਝੀ ਇਹ ਸਮਾਜ ਵਾਸਤੇ ਕਿਉਂਕਿ ਮੈਂ ਇਹ ਸਮਝਦਾ ਕਿ ਉਹਨਾਂ ਦੀ ਪਹਿਲਾ ਉਹ ਆਦਮੀ ਹੈ ਕਿ ਜਿਹਨੇ ਆਪਣੀ ਸ਼ਾਇਰੀ ਦੇ ਵਿੱਚ ਜਿਵੇਂ ਕਿ ਬਾਬਰ ਨਾਮੀ ਉਹਨਾਂ ਨੇ ਲਿਖੀ ਹੈ ਉਹਨਾਂ ਨੇ ਸਿਆਸਤ ਦਾ ਬੜਾ ਖੁੱਲ੍ਹ ਕੇ ਅਜ਼ਹਾਰ ਕੀਤੇ ਔਰ ਡਾਇਲੈਕਟੀਕਲ ਅੰਦਾਜ਼ ਵਿੱਚ ਜਦਲਿਆਤੀ ਅੰਦਾਜ਼ ਵਿੱਚ ਉਹਨਾਂ ਨੇ ਅਜ਼ਹਾਰ ਕੀਤੇ ਔਰ ਉਹਨਾਂ ਨੇ ਕੰਡਮਨੇਸ਼ਨ ਕੀਤੀ ਹੈ ਬਹਿਰ 'ਤੇ ਬਹਿਰ ਤੋਂ ਆਏ ਹੋਏ ਜਿਹੜੇ ਇਹਨੂੰ ਲੋਕ ਆਉਂਦੇ ਹਨ ਪਹਾੜਾਂ ਤੋਂ ਇਹਨੂੰ ਔਰ ਇਵੇਂ ਹੀ ਬਹੁਤ ਹੀ ਸ਼ਾਹਕਾਰ ਹੈ ਵਾਰਿਸ ਸ਼ਾਹ ਸਾਹਿਬ ਦੀ ਸ਼ਾਇਰੀ ਮੈਂ ਵਾਰਿਸ ਸ਼ਾਹ ਸਾਹਿਬ ਕੋ ਕੀਤੇ ਮੈਂ ਕੋਈ ਵਾਰਿਸ ਸ਼ਾਹ ਸਾਹਿਬ ਦਾ ਕਮਿਊਨੀਕੇਸ਼ਨ ਨਹੀਂ ਥੀ ਸਕਦਾ ਜੇਤੀ ਮੈਂ ਮੇਰੇ ਇੱਕ ਦੋਸਤ ਹੈ ਚੌਧਰੀ ਹਫੀਜ਼ ਉੱਲਾ ਮਾਂਗੜ ਸਾਹਿਬ ਮੈਂ ਉਹਨਾਂ ਕੋਲ ਆਖਾਂ ਮੈਂ ਕਿ ਯਾਰ ਲਾਹੌਰ ਰਹਿੰਦਾ ਪਏ ਕੋਈ ਉਹਨਾਂ ਦੀ ਸੀਡੀਜ਼ ਵਗੈਰਾ ਬਹੁਤ ਹੀ ਗਿਣ ਕੇ ਆਵੇ ਤਾਂ ਮੈਂ ਸੁਣ ਸਾਂ
ਤਾਂ ਉਹ ਬਾਹੂ ਦੀ ਸੀਡੀ ਮੈਂ ਸੁਣੀ ਹੈ ਔਰ ਮੈਗੂ ਕਮਿਊਨੀਕੇਸ਼ਨ ਦੇਈਏ ਪੜ੍ਹਨਾ ਮੇਰੇ ਵਾਸਤੇ ਮੁਸ਼ਕਿਲ ਹੈ ਜਬਕਿ ਉਹਨਾਂ ਕੋਲੋਂ ਪਹਿਲੇ ਦਾ ਸ਼ਾਇਰ ਸ਼ਾਹ ਹੁਸੈਨ ਹੈ ਠੀਕ ਹੈ ਨਾ ਜੀ ਉਹ ਉਹਦੀ ਕਮਿਊਨੀਕੇਸ਼ਨ ਮੇਰੇ ਵਾਸਤੇ ਉਹਨਾਂ ਦਾ ਅਬਲਾਗ ਤਫਹੀਮ ਮੇਰੇ ਵਾਸਤੇ ਆਸਾਨ ਥੀ ਗਈ ਹੈ ਅੱਛਾ ਉਹ ਇਹ ਤਕਰੀਬਨ ਯਕੀਨ ਕਰੋ ਕਿ ਵਾਰਿਸ ਸ਼ਾਹ ਕੋ ਪੜ੍ਹਦੇ ਹੋਏ ਆਪਣਾ ਪੜ੍ਹਦੇ ਹੋਏ ਤਾਂ ਸਮਝ ਨਹੀਂ ਆਉਂਦਾ ਸੁਣਦੇ ਹੋਏ ਜਿਤਨਾ ਅਸਰ ਖਾਸ ਕਰ ਉਹ ਜਿਹੜਾ ਵਾਰਿਸ ਸ਼ਾਹ ਸਾਹਿਬ ਦਾ ਲਾਈਨ ਸਨ ਕਿ ਜਿਹੜੇ ਉਹ ਡਾਇਲਾਗ ਪ੍ਰਬੰਧਨ ਬੇਟੀ ਔਰ ਬਾਪ ਦਾ ਆਪਸ ਦੇ ਵਿੱਚ ਉਹ ਇਸ ਕਦਰ ਸ਼ਾਹਕਾਰ ਹਨ ਕਿ ਰੌਂਗਟ ਖੜੇ ਹੋਏ ਠੀਕ ਹੈ ਨਹੀਂ ਤਾਂ ਉਹ ਮੇਰੇ ਵਾਸਤੇ ਬੜੀ ਪਜ਼ੀਰਾ ਹੀ ਰੱਖਦੇ ਬਹੁਤ ਪਜ਼ੀਰਾ ਹੀ ਰੱਖਦੇ ਇਵੇਂ ਤੁਹਾਡੇ ਵਾਸਤੇ ਹੀ ਰੱਖਦੇ ਔਰ ਇਵੇਂ ਹੀ ਮਤਲਬ ਹੈ ਕਿ ਉਹਨਾਂ ਦੇ ਬਾਅਦ ਸੈਫੁਲ ਮਲੂਕ ਅਗਰ ਲਿਖੀ ਗਈ ਹੈ ਜਾਂ ਭਲਾ ਅਸਾਂ ਸੈਫੁਲ ਮਲੂਕ ਦਾ ਟਾਈਮ ਜਿਹੜਾ ਹੈ ਤਕਰੀਬਨ ਉਹ ਟਾਈਮ ਹੈ ਖਾਜਾ ਸਾਹਿਬ ਖਾਜਾ ਫਰੀਦ ਸਾਹਿਬ ਹੁਣ ਚੂੰਕਿ ਹਰ ਜ਼ੁਬਾਨ ਦਾ ਆਪਣਾ ਇੱਕ ਮਿਜ਼ਾਜ ਹੈ ਆਪਣਾ ਇੱਕ ਲਿਬਾਸ ਹੈ ਆਪਣਾ ਚੂੰਕਿ ਲਿਬਾਸ ਔਰ ਮਿਜ਼ਾਜ ਦੇ ਵਿੱਚ ਉਹਨੇ ਟਰੈਵਲ ਕਰਨਾ ਹੁੰਦਾ ਤਾਂ ਉਹ ਖਾਜਾ ਸਾਹਿਬ ਦੀ ਜਿਹੜੀ ਸ਼ਾਇਰੀ ਹੈ ਉਹ ਉਹਦੇ ਵਿੱਚ ਉਹ ਸਾਰੇ ਵਾਸਤੇ ਉਹਦੀ ਤਫਹੀਮ ਨਿਸਬਤਨ ਬਹੁਤ ਆਸਾਨ ਥੀ ਗਈ ਅਸਰ ਪਜ਼ੀਰੀ ਥੀ ਮੈਂ ਇਹ ਸਮਝਦਾ ਕਿ ਹਰ ਜ਼ੁਬਾਨ ਕਿਉਂਕਿ ਇਹ ਮਾਂ ਬੋਲੀ ਦੀ ਜਵਾਹਰ ਹੈ ਹਰ ਜ਼ੁਬਾਨ ਦੇ ਆਪਣੀ ਕਦਰੋ ਕੀਮਤ ਹੈ ਔਰ ਹਰ ਜ਼ੁਬਾਨ ਓਰਿਜਨੇਟ ਹੁੰਦੀ ਹੈ ਆਪਣੇ ਹੀ ਮਾਰੂਜ਼ੀ ਹਾਲਾਤ ਦੇ ਵਿੱਚ ਆਪਣੇ ਹੀ ਜੋਗਰਾਫੀਏ ਦੇ ਵਿੱਚ ਤਾਂ ਉਹਦੀ ਵੀ ਪੰਜਾਬੀ ਦੀ ਵੀ ਆਪਣੀ ਕਦਰੋ ਕੀਮਤ ਹੈ ਸਰੈਕੀ ਦੀ ਵੀ ਆਪਣੀ ਕਦਰੋ ਕੀਮਤ ਹੈ ਇਵੇਂ ਹੀ ਪਸ਼ਤੋ ਘਰ 'ਚ ਮੈਂ ਕੋਈ ਬਿਲਕੁਲ ਹੀ ਮੇਰੀ ਦੁਨੀ ਪਸ਼ਤੋ ਰਿਸ਼ਤੇਦਾਰੀਆਂ ਵੀ ਹਨ ਪਠਾਣਾ ਦੇ ਨਾਲ ਲੇਕਿਨ ਮੇਰੇ ਕੋਲ ਬਿਲਕੁਲ ਨਹੀਂ ਆਉਂਦੀ ਮੇਰੇ ਕੋਲ ਸਮਝ ਹੀ ਨਹੀਂ ਆਉਂਦੀ ਮਿਊਜ਼ਿਕ ਮੇਰੇ ਕੋਲ ਉਹਨਾਂ ਦੀ ਸਮਝ ਆਉਂਦੀ ਹੈ ਠੀਕ ਮਿਊਜ਼ਿਕ ਦੀ ਜ਼ੁਬਾਨ ਜਿਹੜੀ ਹੈ ਨਾ ਜੀ ਉਹ ਉਹਦੀ ਤਫਹੀਮ ਮੇਰੇ ਕੋਲ ਥੀਂਦੀ ਹੈ ਉਹ ਸ਼ਾਨਦਾਰ ਹੈ ਜ਼ੁਬਾਨ ਦੀ ਤਫਹੀਮ ਕੋਈ ਨਹੀਂ ਖੂਬਸੂਰਤੀ ਇਹਦੇ ਪਿੱਛੇ ਮੈਂ ਜਿਹੜੀ ਗੱਲ ਕਰਨਾ ਚਾਹੁੰਦਾ ਖੂਬਸੂਰਤੀ ਹੈ ਡਾਈਵਰਸਿਟੀ ਦੇ ਵਿੱਚ ਇਹ ਜਿਹੜੀ ਯੂਨੀਫਾਰਮਿਟੀ ਹੈ ਕਿ ਜਨਾਬ ਅੱਜ ਹੀ ਗੱਲ ਕੀਤੀ ਵੈਂਦੀ ਪਈ ਹੈ ਕਿ ਜਨਾਬ ਅਸਾਂ ਇੱਕੋ ਨਿਸਾਬ ਕਰ ਰਹੇ ਸੋ ਪਾਕਿਸਤਾਨ ਨਹੀਂ ਨਹੀਂ ਬਈ ਇਹ ਗਲਤ ਹੈ ਇਹ ਮੁਨਾਸਿਬ ਨਹੀਂ ਮੇਰੀ ਆਪਣੀ ਜ਼ੁਬਾਨ ਹੈ ਤੁਹਾਡੀ ਆਪਣੀ ਜ਼ੁਬਾਨ ਹੈ ਤੁਹਾਡੀ ਆਪਣੀ ਜ਼ੁਬਾਨ ਹੈ ਮੈਂ ਕੋ ਆਪਣੇ ਇਹ ਰਾਈਟਸ ਹਾਸਿਲ ਹਨ UNO ਦੇ ਚਾਰਟਰ ਦੇ ਤਹਿਤ ਮੈਂ ਕੋ ਇਹ ਰਾਈਟਸ ਹਾਸਿਲ ਹਨ 1973 ਦੇ ਕਾਨਸਟੀਟਿਊਸ਼ਨ ਦੇ ਤਹਿਤ ਮੈਂ ਕੋ ਇਹ ਰਾਈਟਸ ਹਾਸਿਲ ਹਨ ਤਾਂ ਮੈਂ ਤਾਂ ਪਾਕਿਸਤਾਨ ਜਿਵੇਂ ਕਿ ਉਹ ਆਖਾ ਮੰਨਿਆ ਨਾ ਜੀ ਕਿ ਗੁਰਦਸਤਾ ਹੈ ਅਲਸਨਾ ਹੈ ਤਾਂ ਇਹ ਇਵੇਂ ਹੈ ਨਾ ਕਿ ਮੈਂ ਇਹ ਆਖ ਸਕਾਂ ਕਿ ਜਨਾਬ ਕੋਈ ਯੂਨੀਫਾਰਮਿਟੀ ਹੋਵੇ ਕਿ ਤੁਸੀਂ ਇੱਕ ਕਲਚਰ ਪੈਦਾ ਕਰਨੇ ਪਏ ਹੋ ਤੁਸੀਂ ਹੁਣ ਤੱਕ ਤਾਂ 75 ਸਾਲ ਤੇ ਇੱਕ ਕਲਚਰ ਪੈਦਾ ਕਰ ਨਹੀਂ ਸਕਦੇ ਤੁਸੀਂ ਨਾ ਹੀ ਤਫਹੀਮ ਪੈਦਾ ਕਰ ਸਕਦੇ ਹੋ ਇੱਕ ਅੰਦਾਜ਼ ਦੇ ਵਿੱਚ ਨਾ ਕਲਚਰ ਇੱਕ ਪੈਦਾ ਕਰ ਸਕਦੇ ਹੋ ਜਿਵੇਂ ਇੱਥੇ ਗੱਲ ਕੀਤੀ ਹੋਈ ਨਹੀਂ ਪਈ ਇਹ ਕਿ ਜਨਾਬ ਤੁਸੀਂ ਕੋਸ਼ਿਸ਼ ਇੱਕ ਰਹਿੰਦੇ ਹੋ ਕਿ ਜਨਾਬ ਅਸਾਂ ਉਹ ਸਦਾਰਤੀ ਤਰਜ਼ ਹਕੂਮਤ ਅੱਜ ਵੀ ਇੱਕ ਜਗ੍ਹਾ 'ਤੇ ਬੈਠੇ ਆ ਸੀ ਇਸਲਾਮਾਬਾਦ ਕਿਉਂਕਿ ਇਸਲਾਮਾਬਾਦ ਦੇ ਜਿਹੜੇ ਲੋਕ ਹੁੰਦੇ ਨੇ ਰਿਟਾਇਰਡ ਅਫਸਰਾਨ ਜਾਂ ਜਿਹੜੇ ਮੌਜੂਦ ਹਨ ਉਹ ਹੀ ਫਸੂ ਦੇ ਵਿੱਚ ਬਹੁਤ ਮੁਬਤਲਾ ਹੁੰਦੇ ਕਿ ਜਨਾਬ ਇਹ ਸਦਾਰਤੀ ਤਰਜ਼ ਹਕੂਮਤ ਹੋ ਜਾਏ ਯੇ ਜੋ ਹੈ ਇਹ ਪਾਕਿਸਤਾਨ ਕੋ ਜੋੜ ਕੇ ਰੱਖੇਗਾ ਇਹ ਵਨ ਯੂਨਿਟ ਟਾਈਪ ਬਣ ਜਾਏਗਾ ਔਰ ਇਹ ਜਨਾਬ ਯੂਨੀਫਾਰਮਿਟੀ ਆ ਜਾਏਗੀ ਔਰ ਇਹ ਹੋ ਜਾਏਗਾ ਔਰ ਉਹ ਹੋ ਜਾਏਗਾ ਇਹ ਜੋ ਜਨੂਬੀ ਕੋਰੀਆ ਹੈ ਜੈਸੇ ਵਹਾਂ ਸਿਸਟਮ ਹੈ ਵੈਸਾ ਸਿਸਟਮ ਪਾਕਿਸਤਾਨ ਮੈਂ ਆ ਜਾਏ ਸਾਰੇ ਵੀ ਦੋਸਤ ਹੀ ਨਾ ਸਹੀ ਬੈਠੇ ਹੁੰਦੇ ਆ ਤਾਂ ਮੈਂ ਉਹਨਾਂ ਕੋਲ ਯਾਰ ਕਿਵੇਂ ਕਿਵੇਂ ਤੁਸੀਂ ਇਹ ਮਤਲਬ ਹੈ ਕਿ ਅੱਗੇ ਇਤਨੀ ਤੁਹਾਡੀਆਂ ਇਹਨਾਂ ਪਾਲਿਸੀਜ਼ ਦੀ ਵਜ੍ਹਾ ਤੋਂ ਇਤਨੀ ਮਜ਼ਾਹਮਤ ਨਹੀਂ ਪਈ ਇਤਨੀ ਰਿਜੈਂਟਮੈਂਟ ਇਹ ਕਿਵੇਂ ਤੁਸੀਂ ਕਰ ਸਕਸੋ ਇਵੇਂ ਉਹ ਆਖਿਆ ਹਾਂ ਇਹ ਗੱਲ ਤੁਹਾਡੀ ਠੀਕ ਹੈ ਸਿੰਧ ਮਜ਼ਾਹਮਤ ਕਰਨਾ ਪਿਆ ਜ਼ਿਆਦਾ ਸਿੰਧ ਦੀ ਵਜ੍ਹਾ ਤੋਂ ਅਸਾਂ ਸਦਾਰਤੀ ਤਰਜ਼ ਹਕੂਮਤ ਨਹੀਂ ਗਿਣਾ ਸਕਦੇ ਇਹ ਬੜੀ ਅਹਿਮ ਗੱਲ ਕਿ ਅਗਰ ਅੱਜ ਸਦਾਰਤੀ ਤਰਜ਼ ਹਕੂਮਤ ਕਿ ਜਿਹੜਾ
ਤੁਹਾਡੇ ਕਲਚਰ ਨੂੰ ਸਬੋਟਾਜ ਕਰਨ ਵਾਸਤੇ ਸਦਾਤੀ ਤਰਜ ਹਕੂਮਤ ਜਿਹੜਾ ਤੁਹਾਡੇ ਕਲਚਰ ਨੂੰ ਤੁਹਾਡਾ ਜ਼ੁਬਾਨਾਂ ਨੂੰ ਜਾਂ ਉਹ ਸੋਚ ਇਹ ਜਿਹੜੀ ਯੂਨੀਫਾਰਮਿਟੀ ਵਾਲੀ ਸੋਚ ਹੈ ਇਹ ਸਬੋਟਾਜ ਕਰਨ ਵਾਸਤੇ ਉਹਦੇ ਕੋਲ ਮਜ਼ਾਹਮਤ ਕਿਆ ਹੈ ਉਹਦੇ ਕੋਲ ਮਜ਼ਾਹਮਤ ਹੈ ਸਿੰਧ ਉਹਦੇ ਕੋਲ ਮਜ਼ਾਹਮਤ ਹੈ ਪਾਕਿਸਤਾਨ ਪੀਪਲਸ ਪਾਰਟੀ ਵਗਰਨਾ ਸੱਚੀ ਗੱਲ ਤਾਂ ਇਹ ਹੈ ਕਿ ਅਗਰ ਪਾਕਿਸਤਾਨ ਮੁਸਲਿਮ ਲੀਗ ਦੀ ਗੌਰਮੈਂਟ ਹੁੰਦੀ ਹੈ ਜਾਂ ਮੌਜੂਦਾ ਪਾਕਿਸਤਾਨ ਤਹਿਰੀਕ ਇਨਸਾਫ਼ ਦੀ ਗੌਰਮੈਂਟ ਹੈ ਤਾਂ ਇਹ ਤਾਂ ਇੱਕ ਤਰ੍ਹਾਂ ਦੀ ਸਦਾਰਤੀ ਤਰਜ਼ ਹਕੂਮਤ ਹੈ ਇਹਦੇ ਜਿਤਨੀਆਂ ਕੌਮੀਤਾਂ ਹਨ ਉਹਨਾਂ ਦੇ ਹਕੂਕ ਜਿਹੜੇ ਹਨ ਉਹ ਉਵੇਂ ਹੀ ਉਤਨੇ ਹੀ ਹਨ ਜਿਤਨੇ ਸਦਾਰਤੀ ਤਰਜ਼ ਹਕੂਮਤ ਹੈ ਉਹ ਉਵੇਂ ਹੀ ਮਫਲੂਕ ਉਲ ਹਾਲ ਹਨ ਉਵੇਂ ਹੀ ਉਸਤਾਦਗਾਨ ਖਾਕ ਹੈ ਜਿਵੇਂ ਕਿ ਸਦਾਰਤੀ ਤਰਜ਼ ਹਕੂਮਤ ਅਸਾਂ ਜਮਹੂਰੀਅਤ ਤੋਂ ਔਰ ਆਪਣੇ ਰਾਈਟਸ ਤੋਂ ਮਾਹਰੂਮ ਹੋ ਗਏ ਨੇ ਉਵੇਂ ਹੀ ਹੁਣ ਮਾਹਰੂਮ ਤਾਂ ਗੁਜ਼ਾਰਿਸ਼ ਇਤਨੀ ਹੈ ਕਿ ਇਹ ਅੱਜ ਅਸਾਂ ਇਸ ਵਾਸਤੇ ਇਹ ਨਹੀਂ ਮੰਨੇ ਨੇ ਕਿ ਅਸਾਂ ਇਹ ਚੀਜ਼ ਦਾ ਅਯਾਦਾ ਕਰੂੰ ਕਿ ਅਸਾਂ ਆਪਣੀ ਜ਼ੁਬਾਨ ਨਾਲ ਅਸਾਂ ਆਪਣੇ ਕਲਚਰ ਨਾਲ ਅਸਾਂ ਆਪਣੇ ਹਕੂਕ ਦੇ ਨਾਲ ਬਿਲਕੁਲ ਕਮਿਟਡ ਹੈ ਔਰ ਅਸਾਂ ਬਿਲਕੁਲ ਕੰਪਰੋਮਾਈਜ਼ਿੰਗ ਨਹੀਂ ਚੀਜ਼ ਆਪਣੀ ਜ਼ੁਬਾਨ ਦਾ ਤਹਾਫੁਜ਼ ਕਰੇ ਸੂੰ ਅਸਾਂ ਸਰੈਕੀ ਦਾ ਤਹਾਫੁਜ਼ ਕਰੇ ਸੂੰ ਅਸਾਂ ਪੰਜਾਬੀ ਦਾ ਤਹਾਫੁਜ਼ ਕਰੇ ਸੂੰ ਅਸਾਂ ਬਲੋਚੀ ਦਾ ਤਹਾਫੁਜ਼ ਕਰੇ ਸੂੰ ਅਸਾਂ ਸਿੰਧੀ ਦਾ ਤਹਾਫੁਜ਼ ਕਰੇ ਸੂੰ ਅਸਾਂ ਪਸ਼ਤੂ ਦਾ ਤਹਾਫੁਜ਼ ਕਰੇ ਸੂੰ ਅਸਾਂ ਹਿੰਦੂ ਦਾ ਤਹਾਫੁਜ਼ ਕਰੇ ਸੂੰ ਗੋਇਆ ਅਸਾਂ ਇਹ ਜਿਹੜੀ ਡਾਇਵਰਸਿਟੀ ਹੈ ਇਹ ਸਾਡੇ ਆਈਨੀ ਰਾਈਟਸ ਹੈ ਇਹ ਸਾਡੇ ਕਨਸਟੀਟਿਊਸ਼ਨਲ ਰਾਈਟਸ ਹੈ ਅਸਾਂ ਇਹਨਾਂ ਦਾ ਤਹਾਫੁਜ਼ ਕਰਨਾ ਹੈ ਅਸਾਂ ਕੋਈ ਅਗਰ ਐਸਾ ਕਰੇ ਸੀ ਕਿ ਕੋਈ ਸਾਕੂ ਸੂਰਤ ਹਾਲ ਦੇ ਖਿਲਾਫ ਚੱਲ ਸੀ ਤਾਂ ਅਸਾਂ ਉਹਦੀ ਮਜ਼ਾਮਤ ਕਰੇ ਅਸਾਂ ਪਾਕਿਸਤਾਨ ਪੀਪਲਸ ਪਾਰਟੀ ਦਾ ਹਿੱਸਾ ਬਣ ਕੇ ਇਹਦੀ ਮਜ਼ਾਮਤ ਕਰੇ ਇਹ ਜਨਾਬ ਮੈਂ ਸ਼ੁਕਰਗੁਜ਼ਾਰ ਹਾਂ ਸਹੀ ਅਸ਼ੂ ਲਾਲ ਸਹੀ ਦਾ ਬਾਕੀ ਤਮਾਮ ਸਟੇਜ ਤੇ ਤਸ਼ਰੀਫ ਫਰਮਾ ਆਪਣੀ ਭੈਣ ਸੋਬੀਆ ਬੀਬੀ ਦਾ ਖਵਾਤੀਨ ਤਸ਼ਰੀਫ ਫਰਮਾ ਹੈ ਸਾਰੇ ਦੋਸਤ ਜਿਹੜੇ ਬਾਹਰੋਂ ਤਸ਼ਰੀਫ ਫਰਮਾ ਐਨ ਉਹਨਾਂ ਦਾ ਤਸ਼ਰੀਫ ਦੇਣਾ ਬਹੁਤ ਬਹੁਤ ਸ਼ੁਕਰੀਆ ਸਾਡਾ ਮਾਣ ਵਧ ਹੈ ਬਹੁਤ ਮਿਹਰਬਾਨੀ।